अस्सलाम वालेकुम किद्दां तुसीं सारे उम्मीद करदी आं खैरियत ने होंगे काफ़ी देर बाद वीडियो पा रही आं एक्चुअली बिज़ी आं मेरे बच्चे आ छोटे ते उत्ते तुहानूं पता सर्दियां दा मौसम आ ते की हाल होया वा अज्ज मैं तुहाडे वास्ते बहुत ही इक यूज़फुल वीडियो लैके आई आं जिहदे विच मैं तुहानूं दस्सांगी कि जेह्ड़े बच्चे अज्जकल नज़ला जुकाम जां चेस्ट वगैरा दा मसला होआ उन्हां वास्ते तुसीं की करो ਇਹ ਦੋ ਚੀਜ਼ਾਂ ਵਾ ਜਿਹੜੀਆਂ ਮੈਂ ਯੂਜ਼ ਕੀਤੀਆਂ ਵਾ ਤੇ ਅੱਲਾ ਦਾ ਸ਼ੁਕਰ ਆ ਮੇਰੇ ਬੱਚੇ ਨੂੰ ਬਹੁਤ ਫਰਕ ਆ ਛੋਟੀ ਬੱਚੀ ਆ ਮੇਰੀ ਸਾਲ ਦੀ ਇਹ ਵਾ NS ਦਾ ਪਾਣੀ ਠੀਕ ਆ ਤੁਸੀਂ ਇਹ ਲੈਣਾ ਵਾ ਤੇ ਇਹ ਤੁਸੀਂ ਜਿਹੜੀ ਅਸੀਂ ਭਾਫ ਦਵਾਉਂਦੇ ਹਾਂ ਯਾਨੀ ਨਿਬਲਿਆਇਜ਼ ਕਰਵਾਉਂਦੇ ਹਾਂ ਬਾਹਰੋਂ ਡਾਕਟਰ ਕੋਲੋਂ ਉਹ ਪਤਾ ਨਹੀਂ ਮੈਨੂੰ ਹੁਣ ਪਰ ਸ਼ਾਇਦ ਜਦੋਂ ਮੈਂ ਕਰਵਾਉਂਦੀ ਹੁੰਦੀ ਸੀ 50 ਰੁਪਏ ਲੈਂਦੇ ਸੀ ਹੁਣ ਨਹੀਂ ਮੈਨੂੰ ਪਤਾ ਕਿੰਨੇ ਲੈਂਦੇ ਆ ਅਤੇ ਅਗਰ ਤੁਹਾਡੇ ਬੱਚੇ ਨੂੰ ਨਜ਼ਲਾ ਜ਼ੁਕਾਮ ਜਾਂ ਤੁਹਾਡੇ ਬੱਚੇ ਦੀ ਵਾਰ-ਵਾਰ ਛਾਤੀ ਰੁਕਦੀ ਆ ਜਾਂ ਖਾਂਸੀ ਹੁੰਦੀ ਆ ਅਤੇ ਤੁਹਾਨੂੰ ਇਹ ਮਸ਼ੀਨ ਘਰ ਲਿਆਉਣੀ ਚਾਹੀਦੀ ਆ ਠੀਕ ਆ ਅਤੇ ਨਾਲ ਇਹ ਡਰੋਪਸ ਵੈਂਟੋਲਿਨ ਠੀਕ ਆ ਇਹੀ ਉਹ ਪਾ ਕੇ ਭਾਫ ਦਿੰਦੇ ਆ ਤੁਸੀਂ ਕੀ ਕਰਨਾ ਕੀ ਆ ਕਿ ਇਹ ਪਾਣੀ ਲੈਣਾ ਵਾ ਠੀਕ ਆ ਜਾਂ ਤੁਸੀਂ ਲੈ ਲੈਣਾ ਪਾਣੀ 10 ml ਜਾਂ ਮਤਲਬ ਉਹਨਾਂ ਕੋਲ ਮੈਂ ਤਾਂ ਉਹਨਾਂ ਕੋਲ ਲੈਂਦੀ ਹਾਂ ਜਿੰਨਾ ਕੋਲ ਨਾ ਮੇਰਾ ਬੱਚਾ ਆਰਾਮ ਨਾਲ ਭਾਫ ਲੈ ਲੇ ਉਹਦੇ 'ਚ ਪਾਣੀ ਹੈ ਇਹ 10 ਕਤਰੇ ਨਜ਼ਰ ਆ ਰਹੇ ਤੁਹਾਨੂੰ ਵੈਂਟੋਲਿਨ ਦੇ 10 ਕਤਰੇ ਠੀਕ ਆ ਇਹਦੀ ਤੁਸੀਂ ਭਾਫ ਲੈਣੀ ਆ ਬੱਚੇ ਨੂੰ 3 ਟਾਈਮ ਦੇਣੀ ਆ ਇਹ ਨੁਕਸਾਨਦੇਹ ਨਹੀਂ ਹੁੰਦਾ ਵੱਡਾ ਵੀ ਲੈ ਸਕਦਾ ਛੋਟਾ ਵੀ ਲੈ ਸਕਦਾ ਤੁਸੀਂ 3 ਟਾਈਮ ਭਾਫ ਦੇਣੀ ਆ ਬੱਚੇ ਨੂੰ ਅਤੇ ਦੇਖਣਾ ਤੁਸੀਂ ਉਹਦਾ ਜਿਹੜਾ ਨਜ਼ਲਾ ਉਹਦੀ ਜਿਹੜੀ ਛਾਤੀ ਆ ਨਾ ਉਹ ਰੇਸ਼ਾ ਨਾ ਪਤਲਾ ਹੋ ਕੇ ਨਿਕਲ ਜਾਏਗਾ ਚਾਹੇ ਉਹ ਜ਼ੁਕਾਮ ਦੀ ਸੂਰਤ ਨਾਲ ਜਾਂ ਮੋਸ਼ਨ ਆ ਜਾਏ ਉਹਨੂੰ ਤਾਂ ਨਿਕਲ ਜਾਏਗਾ ਲੇਕਿਨ ਇਹ ਅੱਲਾ ਦਾ ਸ਼ੁਕਰ ਤੁਸੀਂ 2 ਦਿਨ ਤੁਸੀਂ ਭਾਫ ਦੇ ਕੇ ਦੇਖਣੀ ਆ ਅਤੇ ਤੁਹਾਡੇ ਮਸਲੇ ਹੱਲ ਹੋ ਜਾਣੇ ਆ ਤੁਸੀਂ ਦੁਆਵਾਂ ਦਿਓਗੇ ਮੈਨੂੰ ਅਤੇ ਜਿਹੜੇ ਵੀ ਬੱਚਿਆਂ ਨੂੰ ਇਹ ਮਸਲੇ ਆ ਖਾਂਸੀ ਨਜ਼ਲਾ ਜ਼ੁਕਾਮ ਬਾਰ-ਬਾਰ ਹੋ ਜਾਂਦਾ ਉਤੋਂ ਮੌਸਮ ਇੰਨਾ ਖ਼ਰਾਬ ਆ ਤੁਸੀਂ ਜ਼ਰੂਰ ਇਹ ਟਰਾਈ ਕਰਿਓ ਠੀਕ ਹੈ NS ਦਾ ਪਾਣੀ ਆ ਤੁਸੀਂ ਜਾ ਕੇ ਬਸ ਉਹਨੂੰ ਕਹਿਣਾ ਵਾ ਮੈਂ ਛੋਟੀ ਬੋਤਲ ਮੰਗਵਾਉਂਦੀ ਹਾਂ ਕਿਉਂਕਿ ਕਾफ़ੀ ਦੇਰ ਚੱਲ ਜਾਂਦੀ ਆ ਮੇਰੇ ਮਾਸ਼ਾਅੱਲਾ ਸੇ 3 ਬੱਚੇ ਆ 3 ਬੇਟੀਆਂ ਅਤੇ ਮੈਂ ਉਹਨਾਂ ਵਾਸਤੇ ਹੀ ਯੂਜ਼ ਕਰਦੀ ਹਾਂ ਉਮੀਦ ਹੈ ਤੁਹਾਨੂੰ ਨਜ਼ਰ ਆ ਰਹੀ ਹੋਏਗੀ ਅਤੇ ਉਹਨੂੰ ਬਸ ਇਹੀ ਕਹਿਣਾ ਵਾ NS ਦਾ ਪਾਣੀ ਦੇ ਦਿਓ ਅਤੇ ਨਾਲ ਉਹਨਾਂ ਨੂੰ ਕਹਿਣਾ ਵਾ ਵੈਂਟੋਲਿਨ ਡਰੋਪਸ ਠੀਕ ਹੈ ਵੈਂਟੋਲਿਨ ਡਰੋਪਸ ਇਹਦੇ ਤੁਸੀਂ ਆਪਣੇ ਬੱਚਿਆਂ ਨੂੰ ਸਟੀਮ ਨਿਬਲਾਈਜ਼ ਕਰੋ ਅਤੇ ਤੁਸੀਂ ਬਿਲਕੁਲ ਬੇਫਿਕਰ ਹੋ ਜਾਓ ਉਹਨਾਂ ਨੂੰ ਰਾਤ ਨੂੰ ਅਗਰ ਐਕਚੁਅਲੀ ਇਸ ਤਰ੍ਹਾਂ ਹੁੰਦਾ ਵਾ ਰਾਤ ਨੂੰ ਮੇਰੇ ਬੱਚੇ ਨੂੰ ਜ਼ਿਆਦਾ ਖਾਂਸੀ ਸ਼ੁਰੂ ਹੋ ਜਾਂਦੀ ਹੈ ਅਤੇ ਮੈਂ ਉਹਨੂੰ ਉਸੇ ਟਾਈਮ ਉੱਠ ਕੇ ਨਿਬਲਾਈਜ਼ ਕਰਵਾਉਂਦੀ ਹਾਂ 5-10 ਮਿੰਟ ਕਰਵਾਉਂਦੀ ਹਾਂ ਫਿਰ ਬੱਚਾ ਆਰਾਮ ਨਾਲ ਸੁੱਤਾ ਰਹਿੰਦਾ ਵਾ ਤੁਸੀਂ ਵੀ ਟਰਾਈ ਕਰੋ ਅਤੇ ਉਹਨਾਂ ਨੂੰ ਗਰਮ ਰੱਖੋ ਅਤੇ ਟਰਾਈ ਕਰੋ ਕਿ ਜਿਹੜਾ ਹੀਟਰ ਆ ਉਹ ਰਾਤ ਨੂੰ ਨਾ ਯੂਜ਼ ਕਰੋ ਤੁਹਾਨੂੰ ਪਤਾ ਵਾ ਕਿੰਨੇ ਵਾਕਿਆਤ ਹੋ ਰਹੇ ਆ ਕਿਉਂਕਿ ਗੈਸ ਆਉਂਦੀ ਨਹੀਂ ਇੱਕਦਮ ਜਾ ਕੇ ਆ ਜਾਂਦੀ ਆ ਅਤੇ ਅੱਲਾ ਤੁਹਾਡੀ ਅਤੇ ਤੁਹਾਡੀ ਬੱਚਿਆਂ ਦੀ ਹਿਫਾਜ਼ਤ ਕਰੇ ਅਤੇ ਇਹ ਜ਼ਰੂਰ ਟਰਾਈ ਕਰਨਾ ਅਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਅਗਰ ਤੁਹਾਡਾ ਮਸਲਾ ਹੱਲ ਹੋਇਆ ਅਤੇ ਦੁਆਵਾਂ 'ਚ ਯਾਦ ਰੱਖਣਾ ਅੱਲਾ ਹਾਫਿਜ਼